ਕੀ ਹੁੰਦਾ ਕਿ ਅਸੀਂ ਜਨਮ ਲਿਆ, ਸਾਡੇ ਮਾਂ-ਬਾਪ ਨੇ, ਸਾਡੇ ਰਿਸ਼ਤੇਦਾਰ, ਸਾਡੀ ਕਮਿਊਨਿਟੀ ਹੈ। ਜਦੋਂ ਅਸੀਂ ਸਾਹ ਲਿਆ ਨਹੀਂ ਤੇ ਅਸੀਂ ਸੁੱਤ ਸੰਭਾਲੀ ਨਹੀਂ, ਉਹ ਆਪਣੀ ਜ਼ਿੰਮੇਵਾਰੀ ਸਮਝਦੇ ਆ ਕਿ ਉਹ ਸਾਨੂੰ ਇਸ ਕਲਚਰ, ਇਸ ਕਮਿਊਨਿਟੀ ਦੇ ਹਿਸਾਬ ਨਾਲ ਢਾਲਣ। ਸਿਮਿਲਰਲੀ ਜਦੋਂ ਅਸੀਂ ਆਪਣੇ ਆਪ ਨਾਲ ਕਨੈਕਟ ਕਰਨਾ, ਇਟਸ ਇੰਪੋਰਟੈਂਟ ਕਿ ਅਸੀਂ ਆਪਣੇ ਆਪ ਨੂੰ ਟਾਈਮ ਦੇਈਏ। ਉਹ ਟਾਈਮ ਦੇ ਵਿੱਚ ਉਹਨੂੰ ਅਸੀਂ ਕਹਿੰਦੇ ਹਾਂ ਸੋਲੀਟਿਊਡ। Solitude is the opposite of loneliness, where you're by yourself but you're connecting deeply with who you are. ਤੁਹਾਨੂੰ ਕੀ ਚੰਗਾ ਲੱਗਦਾ? Maybe you listen to your favorite music, maybe you write down your dreams, your thoughts. ਉਹ ਗੱਲਾਂ ਜਿਹੜੀਆਂ ਤੁਸੀਂ ਕਿਸੇ ਨਾਲ ਵੀ ਨਹੀਂ ਕਰਦੇ। ਮੇਰੀ ਲਿਮਿਟ ਕੀ ਹੈ ਕਿ ਮੈਂ ਸਾਰਾ ਦਿਨ ਹੁਣ ਕੁੱਕ ਨਹੀਂ ਕਰ ਸਕਦੀ, ਮੈਂ ਥੱਕ ਜਾਂਦੀ ਹਾਂ ਜਾਂ ਮੇਰੇ ਦਿਮਾਗ 'ਚ ਹੋਰ ਗੱਲਾਂ ਆਉਂਦੀਆਂ ਜਿਹੜੀਆਂ ਮੈਂ ਇੰਜੋਏ ਕਰਨਾ ਚਾਹੁੰਦੀ ਹਾਂ ਨਾ। ਲਾਈਫ ਇਜ਼ ਲਿਮਿਟਿਡ। ਸੋ ਜਦੋਂ ਮੈਂ ਆਪਣੀ ਲਿਮਿਟ ਨੂੰ ਪਹਿਚਾਣ ਲਿਆ, maybe then I have the courage to say to my kids, can you come and help me in the kitchen? It really helps me. It gives me time ਤਾਂ ਕਿ ਮੈਂ ਕੁਝ ਹੋਰ ਕਰ ਸਕਾਂ ਜਾਂ ਮੈਂ ਰੈਸਟ ਕਰ ਸਕਾਂ। ਕੀ ਟਿਪਸ ਤੁਸੀਂ ਸਾਨੂੰ ਦੇਣਾ ਚਾਹੋਗੇ ਕਿ ਜੇ ਅਸੀਂ ਆਪਣੇ ਰਿਲੇਸ਼ਨਸ਼ਿਪਸ ਨੂੰ ਇਨਰਿਚ ਕਰਨਾ ਹੈ, ਅਸੀਂ ਆਪਣੇ ਰਿਸ਼ਤਿਆਂ ਨੂੰ ਸੁਧਾਰਨਾ ਹੈ, ਇੰਪਰੂਵ ਕਰਨਾ ਹੈ, ਕੁਆਲਿਟੀ ਰਿਲੇਸ਼ਨਸ਼ਿਪ ਬਣਾਉਣਾ ਹੈ, ਕਿਸ ਤਰ੍ਹਾਂ ਦੀਆਂ ਟਿਪਸ ਅਸੀਂ ਆਪਣੀ ਲਾਈਫ ਦੇ ਵਿੱਚ ਸ਼ਾਮਿਲ ਕਰੀਏ? ਹਿਊਮਨ ਕਨੈਕਸ਼ਨ ਬਹੁਤ ਇੰਪੋਰਟੈਂਟ ਹੈ। ਇਹਦੇ ਬਾਰੇ ਅੱਜ ਗੱਲਬਾਤ ਕਰਨ ਲਈ ਮੇਰੇ ਨਾਲ ਦਵਿੰਦਰ ਮਾਨ ਇੱਕ ਵਾਰੀ ਫੇਰ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋ ਰਹੇ ਨੇ। ਟਰਾਂਸਫੋਰਮੇਸ਼ਨਲ ਲਾਈਫ ਕੋਚ ਨੇ। ਹਮੇਸ਼ਾ ਤੁਸੀਂ ਇਹਨਾਂ ਦੀਆਂ ਗੱਲਾਂ ਨੂੰ, ਇਹਨਾਂ ਦੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦਿੰਦੇ ਹੋ। ਇੱਕ ਵਾਰੀ ਫੇਰ ਮੈਨੂੰ ਖੁਸ਼ੀ ਹੈ ਕਿ ਦਵਿੰਦਰ ਸਾਡੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ। ਦਵਿੰਦਰ, ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। ਸਤਿ ਸ਼੍ਰੀ ਅਕਾਲ ਜੈਸਮਿਨ, ਥੈਂਕ ਯੂ ਵਨਸ ਅਗੇਨ, ਆਲਵੇਜ਼ ਅ ਪਲੇਜ਼ਰ। ਥੈਂਕ ਯੂ ਦਵਿੰਦਰ, ਥੈਂਕ ਯੂ। ਜਦੋਂ ਤੁਸੀਂ ਆਉਂਦੇ ਹੋ ਨਾ, ਇੱਕ ਵੱਖਰੀ ਤਰ੍ਹਾਂ ਦੀ ਪੋਜ਼ੀਟਿਵ ਵਾਈਬ ਹੁੰਦੀ ਹੈ। ਮੈਨੂੰ ਸਵੇਰ ਤੋਂ ਹੀ ਇੰਤਜ਼ਾਰ ਸੀ ਵੀ ਦਵਿੰਦਰ ਨੇ ਕਦੋਂ ਆਉਣਾ। ਦ ਫੀਲਿੰਗ ਇਜ਼ ਮਿਊਚੁਅਲ। ਮੈਂ ਵੀ ਸਵੇਰ ਤੋਂ ਬੜੀ ਖੁਸ਼ ਸੀ। ਥੈਂਕ ਯੂ। ਦਵਿੰਦਰ, ਜਦੋਂ ਆਪਾਂ ਸੋਸ਼ਲ ਕਨੈਕਸ਼ਨਸ ਦੀ, ਹਿਊਮਨ ਕਨੈਕਸ਼ਨਸ ਦੀ ਅੱਜ ਅਸੀਂ ਗੱਲ ਕਰ ਰਹੇ ਹਾਂ, ਜਦੋਂ ਅਸੀਂ ਕਹਿੰਦੇ ਹਾਂ ਵਟ ਡੂ ਯੂ ਡੂ ਫਰੋਮ ਡੇ ਟੂ ਕੇਅਰ ਫॉर ਯੋਰਸੈਲਫ, ਬਹੁਤ ਸਾਰੇ ਲੋਕ ਕਹਿ ਦਿੰਦੇ ਨੇ ਹੈਲਦੀ ਫੂਡ ਖਾਣਾ, ਆਪਣੇ ਆਪ ਦੀ ਸੰਭਾਲ ਕਰਨਾ, ਪਰ what about social connections? Like you just said, social connections are a big part of our existence. ਚਾਹੇ ਉਹ 4th century ਦੇ ਵਿੱਚ ਫਿਲਾਸਫਰ ਐਰਿਸਟੋਟਲ ਨੇ ਸਾਨੂੰ ਦੱਸਿਆ ਕਿ man is a social animal, ਚਾਹੇ ਅੱਜ 21st century ਦੇ ਵਿੱਚ ਬਰੇ ਬਰਾਊਨ ਜਿਹੜੇ ਕਿ ਰਿਸਰਚਰ ਤੇ ਆਥਰ ਨੇ, ਉਹਨਾਂ ਨੇ ਕਿਹਾ we are hardwired for human connection. ਅਤੇ ਜਿਹੜੀਆਂ ਸਾਡੀਆਂ ਜਦੋਂ ਆਪਾਂ ਹਿਊਮਨ ਬੀਇੰਗਸ ਦੀਆਂ ਸਰਵਾਈਵਲ ਨੀਡਸ ਦੇਖਦੇ ਹਾਂ, ਸਭ ਤੋਂ ਥੱਲੇ ਤਾਂ ਓਬਵੀਅਸਲੀ ਸਾਡੀ ਨੀਡ ਫॉर ਸਰਵਾਈਵਲ ਹੈ, ਜਿਹਦੇ 'ਚ ਖਾਣਾ ਪੀਣਾ, ਸੌਣਾ ਅਤੇ ਸ਼ੈਲਟਰ ਹੋਣਾ। ਉਹ ਤੋਂ ਉੱਪਰਲੀ ਜਿਹੜੀ ਨੀਡ ਆ ਉਹਦੇ 'ਚ ਸੇਫਟੀ ਅਤੇ ਸਿਕਿਉਰਿਟੀ ਆ ਜਾਂਦੀ ਹੈ, ਅਤੇ ਫਿਰ ਲਵ, ਕਨੈਕਸ਼ਨ, ਐਂਡ ਦੈਨ ਇਟ ਮੂਵਸ ਫੋਰਵਰਡ। ਪੁਆਇੰਟ ਬੀਇੰਗ ਕਿ ਸਾਡੀਆਂ ਮੁੱਢਲੀਆਂ ਨੀਡਸ ਦੇ ਵਿੱਚ ਹੀ ਸ਼ਾਮਲ ਹੈ ਕਿ ਸਾਡੇ ਚੰਗੇ ਕਨੈਕਸ਼ਨ ਹੋਣ। ਸੋ ਇਫ ਵੀ ਕੈਨ ਇਮੈਜਨ ਕਿ ਜਿਹੜੇ ਸਾਡੇ ਪੁਰਖੇ ਸੀ, ਜਦੋਂ ਉਹ ਜੰਗਲਾਂ ਦੇ ਵਿੱਚ ਰਹਿੰਦੇ ਸੀ, ਜੇ ਉਹ ਇਕੱਲੇ ਸੀ ਤਾਂ ਉਹਨਾਂ ਦਾ ਸਰਵਾਈਵਲ ਰੇਟ ਬਹੁਤ ਘੱਟ ਸੀ। ਫੀਅਰ, ਡਰ, ਐਂਗਜ਼ਾਇਟੀ ਉਹਨਾਂ ਨੂੰ ਨੈਚੁਰਲੀ ਹੋਣੀ ਸੀ। ਸੋ ਜਦੋਂ ਉਹਨਾਂ ਨੇ ਗਰੁੱਪ ਫੋਰਮ ਕਰਨੇ ਸ਼ੁਰੂ ਕਰ ਦਿੱਤੇ ਤਾਂ ਨੈਚੁਰਲੀ ਉਹਨਾਂ ਦੀ ਸੇਫਟੀ, ਸਿਕਿਉਰਿਟੀ, ਉਹਨਾਂ ਦੀ ਮੈਂਟਲ ਹੈਲਥ ਹੈ ਜਿਹੜੀ ਉਹ ਬੈਟਰ ਹੋ ਗਈ। ਸੋ ਜਿੰਨਾ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਆਪਣੇ ਆਪ ਨੂੰ ਫਿਜ਼ੀਕਲੀ ਕੇਪੇਬਲ ਰੱਖਣਾ, ਫਿਜ਼ੀਕਲੀ ਫਿਟ ਰੱਖਣਾ ਜ਼ਰੂਰੀ ਹੈ, ਓਨਾ ਹੀ ਮੈਂਟਲੀ ਸਾਡੀ ਜਿਹੜੀ ਹੈ ਪੀਸ, ਜਿਹੜੀ ਸਾਡੇ ਸਟਰੈਸ ਲੈਵਲ ਅਤੇ ਫੀਅਰ ਲੈਵਲਸ ਨੇ, ਉਹ ਅੰਡਰ ਕੰਟਰੋਲ ਹੋਣ, ਇਹ ਸਾਡੀ ਫਿਜ਼ੀਕਲ ਬੀਇੰਗ ਦਾ ਹੀ ਹਿੱਸਾ ਬਣ ਜਾਂਦੇ ਨੇ। ਸੋ ਉਹਦੇ ਵਿੱਚ ਜਿਹੜੇ ਸਾਡੇ ਰਿਲੇਸ਼ਨਸ਼ਿਪਸ ਨੇ, ਦੇ ਪਲੇ ਅ ਬਿਗ ਰੋਲ। ਬਟ ਇਨ ਦਿਸ ਡੇ ਐਂਡ ਏਜ ਵੀ ਆਰ ਬਲੈਸਡ ਕਿ ਅਸੀਂ ਤਾਂ ਬੋਰਨ ਹੀ ਕਲਚਰ 'ਚ ਹੁੰਦੇ ਹਾਂ, ਸਾਡੇ ਕੋਲ ਬਿਗ ਫੈਮਲੀਜ਼ ਨੇ, ਸਾਡੇ ਕੋਲ ਕਮਿਊਨਿਟੀ ਹੈ, ਸੁਸਾਇਟੀ ਹੈ। ਪਰ ਇਹ ਸਾਰਾ ਹੋਣ ਦੇ ਬਾਵਜੂਦ ਅਸੀਂ ਉਹ ਕਨੈਕਸ਼ਨ ਉਸ ਡਿਗਰੀ ਤੱਕ ਨਹੀਂ ਇੰਜੋਏ ਕਰਦੇ, not all of us. And just as you said, the Harvard study was very interesting because what they said is human relationships is not only what determines our happiness, but also our health and our longevity. So therefore, I think it's so important that we put time and effort into the relationships that we have. Yes. ਕਿਉਂ ਹੈ ਕਿ ਇੰਨੇ ਰਿਸ਼ਤਿਆਂ ਦੇ ਬਾਵਜੂਦ ਵੀ ਇਨਸਾਨ ਇਕੱਲਾ ਹੈ? ਯੈਸ, ਐਬਸੋਲੂਟਲੀ ਟਰੂ। ਜਿਹਨੂੰ ਅਸੀਂ ਲੋਨਲੀਨੈਸ ਕਹਿੰਦੇ ਹਾਂ, ਕਈ ਵਾਰੀ ਅਸੀਂ, ਜਿਵੇਂ ਤੁਸੀਂ ਕਿਹਾ, ਬਹੁਤ ਵੱਡੇ ਪਰਿਵਾਰ ਦੇ ਮੈਂਬਰ ਹੁੰਦੇ ਹਾਂ, ਜਾਂ ਅਸੀਂ ਮੇਬੀ ਈਵਨ ਹਜ਼ਾਰਾਂ ਲੋਕਾਂ 'ਚ ਖੜ੍ਹੇ ਹਾਂ, ਪਰ ਅਸੀਂ ਬਹੁਤ ਲੋਨਲੀ ਮਹਿਸੂਸ ਕਰਦੇ ਹਾਂ। ਕਿਉਂ? ਕਿਉਂਕਿ ਜਿਹੜਾ ਉਹ ਡਿਸਕਨੈਕਸ਼ਨ ਆ ਸਾਡਾ, ਜਿਹੜਾ ਹਿਊਮਨ ਟੂ ਹਿਊਮਨ ਕਨੈਕਸ਼ਨ ਹੈ, ਉਹ ਉਸ ਚੀਜ਼ 'ਚੋਂ ਆਉਂਦਾ ਜਿਹੜੀ ਰਿਲੇਸ਼ਨਸ਼ਿਪ ਦੇ ਵਿੱਚ ਅਸੀਂ ਫੀਲ ਕਰਦੇ ਹਾਂ ਕਿ ਅਸੀਂ ਰਿਸਪੈਕਟਡ ਹਾਂ, ਸਾਡੀ ਓਪੀਨੀਅਨ ਮੈਟਰ ਕਰਦੀ ਹੈ,
ਅਸੀਂ ਸਿਕਿਉਰ ਹਾਂ, ਜਿਹਦੇ ਨਾਲ ਸਾਡਾ ਰਿਸ਼ਤਾ ਉਹ ਸਾਡੇ ਲਈ ਭਾਵੇਂ ਰਾਤ ਦੇ 12 ਵਜੇ ਹੋਣ ਜਾਂ 4 ਵਜੇ ਹੋਣ ਦੇ ਵੁੱਡ ਸ਼ੋ ਅਪ ਫॉर ਅਸ। ਜਿਹੜੇ ਰਿਸ਼ਤੇ ਦੇ ਵਿੱਚ ਅਸੀਂ ਆਪਣੇ ਆਪ ਨੂੰ ਫਰੀਲੀ ਐਕਸਪ੍ਰੈਸ ਕਰ ਸਕੀਏ। ਜੇ ਮੇਰੀ ਕੋਈ ਓਪੀਨੀਅਨ ਹੈ ਤਾਂ ਹੋ ਸਕਦਾ ਉਹ ਤੁਹਾਡੀ ਓਪੀਨੀਅਨ ਨਾਲੋਂ ਡਿਫਰੈਂਟ ਹੋਵੇ, ਬਟ ਸਟਿਲ ਵਨ ਵੀ ਕਮ ਟੂਗੈਦਰ ਆਈ ਫੀਲ ਆਈ ਕੈਨ ਐਕਸਪ੍ਰੈਸ ਮਾਈ authenticity. So I would like to take a step back and say, I want to talk a little bit about who we are and how we have evolved. So ਜਦੋਂ ਆਪਾਂ ਗੱਲ ਕਰਦੇ ਹਾਂ ਕਿ ਅਸੀਂ ਹੁਣ ਕਲਚਰ 'ਚ ਬੋਰਨ ਹੋਏ, ਅਸੀਂ ਬੜੇ ਸਾਡੀ ਖੁਸ਼ਕਿਸਮਤੀ ਹੈ ਕਿ ਸਾਨੂੰ ਲੱਭਣਾ ਨਹੀਂ ਪੈ ਰਿਹਾ ਕਿ ਕੋਈ ਹੋਰ ਹਿਊਮਨ ਸਾਡੇ ਆਲੇ ਦੁਆਲੇ ਹੈ। ਸਾਡੇ ਆਲੇ ਦੁਆਲੇ ਬਹੁਤ ਹਿਊਮਨ ਬੀਇੰਗਸ ਨੇ। ਸੋ ਉਹ ਕੀ ਹੁੰਦਾ ਕਿ ਅਸੀਂ ਜਨਮ ਲਿਆ, ਸਾਡੇ ਮਾਂ-ਬਾਪ ਨੇ, ਸਾਡੇ ਰਿਸ਼ਤੇਦਾਰ, ਸਾਡੀ ਕਮਿਊਨਿਟੀ ਹੈ। ਜਦੋਂ ਅਸੀਂ ਸਾਹ ਲਿਆ ਨਹੀਂ ਅਤੇ ਅਸੀਂ ਸੁੱਤ ਸੰਭਾਲੀ ਨਹੀਂ, ਉਹ ਆਪਣੀ ਜ਼ਿੰਮੇਵਾਰੀ ਸਮਝਦੇ ਆ ਕਿ ਉਹ ਸਾਨੂੰ ਇਸ ਕਲਚਰ, ਇਸ ਕਮਿਊਨਿਟੀ ਦੇ ਹਿਸਾਬ ਨਾਲ ਢਾਲਣ, ਕਿਉਂਕਿ ਅਸੀਂ ਉਹਨਾਂ ਦਾ ਬੱਚਾ। ਕਿਤੇ ਇਹ ਬੱਚਾ ਗਲਤੀ ਨਾ ਕਰ ਲੇ, ਇਹ ਬੱਚਾ ਇਸ ਕਲਚਰ ਦੇ ਵਿੱਚ ਐਕਸੈਪਟ ਹੋਵੇ। ਦੇਖੀ ਉੱਚੀ ਨਾ ਬੋਲੀ, ਜੇ ਤੂੰ ਕੁੜੀਆਂ ਨਾ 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 ਜ਼ੁਬਾਨ ਨਹੀਂ ਚਲਾਈ ਦੀ, ਜੇ ਤੂੰ ਮੁੰਡਾ ਮੁੰਡਿਆਂ ਵਾਲੀ ਗੱਲ ਕਰ ਰੋਣ ਲੱਗਿਆ। ਸਾਰਾ ਕੁਝ ਅਸੀਂ ਉਹਨਾਂ ਕਿਸੇ ਦੇ ਅਗੇਂਸਟ ਵੀ ਨਹੀਂ ਹੋਲਡ ਕਰ ਸਕਦੇ। ਇਹੀ ਸਭ ਕੁਝ ਉਹਨਾਂ ਨੇ ਸਿੱਖਿਆ, ਉਹ ਸਾਨੂੰ ਅੱਗੇ ਪਾਸ ਆਨ ਕੀਤਾ। ਨਾਓ ਐਟ ਦ ਸੇਮ ਟਾਈਮ ਜਿੰਨੀ ਸਾਨੂੰ ਜ਼ਰੂਰਤ ਹੈ ਕਿ ਅਸੀਂ ਬਿਲੋਂਗ ਕਰਨਾ, ਉਨੀ ਹੀ ਜ਼ਰੂਰਤ ਹੈ ਕਿ ਅਸੀਂ ਇੰਡੀਵਿਜੂਅਲ ਹਿਊਮਨ ਬੀਇੰਗਸ ਹਾਂ। 8 ਬਿਲੀਅਨ ਪੀਪਲ ਐਂਡ ਈਚ ਆਫ ਅਸ ਇਜ਼ ਡਿਫਰੈਂਟ। ਪਰ ਕੀ ਹੁੰਦਾ ਕਿ ਅਸੀਂ ਬਚਪਨ ਤੋਂ ਹੀ ਅਸੀਂ ਕੌਣ ਆ, ਅਸੀਂ ਕੀ ਹਾਂ, ਸਾਨੂੰ ਕੀ ਚੰਗਾ ਲੱਗਦਾ, ਅਸੀਂ ਉਹਨੂੰ ਸਨਬ ਕਰਨਾ ਸ਼ੁਰੂ ਕਰ ਦਿੰਦੇ ਹਾਂ। ਕਿਉਂਕਿ ਹੁਣ ਅਸੀਂ ਇਸ ਆਪਣੇ ਪਰਿਵਾਰ ਦੇ ਵਿੱਚ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਐਕਸੈਪਟ ਹੋਣਾ ਚਾਹੁੰਦੇ ਹਾਂ। ਜੇ ਮੈਂ ਹੌਲੀ ਬੋਲੂੰ ਤਾਂ ਮੇਰੇ ਮਾਂ-ਬਾਪ ਕਹਿਣਗੇ ਦੇਖੋ ਸਾਡੀ ਬੱਚੀ ਕਿੰਨੀ ਪਿਆਰੀ ਹੈ, ਹਰ ਇੱਕ ਨੂੰ ਸਤਿਕਾਰ ਨਾਲ ਬੋਲਦੀ ਹੈ। ਜੇ ਮੈਂ ਕਹਤਾ ਕਿ ਮੈਂ ਮੈਡੀਕਲ ਦੀ ਡਿਗਰੀ ਨਹੀਂ ਕਰਨੀ, ਮੈਨੂੰ ਤਾਂ ਡਾਂਸ ਕਰਨਾ ਚੰਗਾ ਲੱਗਦਾ, ਮੇਰੇ ਮਾਂ-ਬਾਪ ਕਹਿੰਦੇ ਆ ਨੈਵਰ, ਕਿਉਂ, ਦੈਟਸ ਨਾਟ ਵਾਟ ਵੀ ਡੂ। ਸੋ ਮੈਂ ਕੀ ਕੀਤਾ ਕਿ ਮੈਂ ਆਪਣਾ ਆਪਾ ਮਾਰ ਲਿਆ। ਮੈਂ ਕਿਹਾ ਠੀਕ ਹੈ, ਮੈਂ ਉਹੀ ਕਰੂੰ ਜਿਹਦੇ ਨਾਲ ਮੈਨੂੰ ਐਕਸੈਪਟੈਂਸ ਅਤੇ ਬਿਲੋਂਗਿੰਗ ਹੋ। ਸੋ ਮੈਨੂੰ ਐਕਸੈਪਟ ਤਾਂ ਲੋਕਾਂ ਨੇ ਕਰ ਲਿਆ, ਪਰ ਮੇਰਾ ਆਪਣੇ ਆਪ ਦੇ ਨਾਲ ਜਿਹੜਾ ਕਨੈਕਸ਼ਨ ਸੀ ਉਹ ਟੁੱਟ ਗਿਆ। ਹੁਣ ਜਦੋਂ ਮੇਰਾ ਆਪਣੇ ਆਪ ਨਾਲ ਕਨੈਕਸ਼ਨ ਟੁੱਟ ਗਿਆ ਤਾਂ ਮੈਂ ਕਿਸੇ ਹੋਰ ਨਾਲ ਕਿਵੇਂ ਕਨੈਕਸ਼ਨ ਬਣਾ ਸਕਦੀ ਹਾਂ। ਸੋ ਜਦੋਂ ਅਸੀਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਆਪਣੇ ਆਪ ਨਾਲ ਕਨੈਕਟ ਹੋਈਏ। ਐਂਡ ਇਟਸ ਸੱਚ ਅ ਫਾਈਨ ਬੈਲੈਂਸ ਬਿਕਾਜ਼ ਵੀ ਸਟਿਲ ਵਾਂਟ ਟੂ ਬਿਲੋਂਗ। ਅਤੇ ਜੇ ਆਪਾਂ ਦੁਨੀਆ ਨੂੰ ਦੇਖੀਏ, ਜੇ ਪਰਮਾਤਮਾ ਨੇ ਜਿਵੇਂ ਦੁਨੀਆ ਬਣਾਈ ਹੈ, ਸਾਨੂੰ ਹਰ ਇੱਕ ਨੂੰ ਅਲੱਗ-ਅਲੱਗ ਬਣਾਇਆ। ਵੀ ਆਲ ਹੈਵ ਟੈਲੈਂਟਸ ਐਂਡ ਗਿਫਟਸ ਜਿਹਦੇ ਨਾਲ ਅਸੀਂ ਕੰਟਰੀਬਿਊਟ ਕਰ ਸਕਦੇ ਹਾਂ। ਜੇ ਫਰਜ਼ ਕਰੋ ਅਸੀਂ ਪਰਿਵਾਰ 'ਚ ਹਾਂ ਤਾਂ ਮੇਬੀ ਅਗੇਨ ਮੈਂ ਨਹੀਂ ਕਹੂੰਗੀ ਕਿ ਫੀਮੇਲ, ਮੇਬੀ there's a member who's very good at cooking, maybe there's a member who's very good at doing the finances, maybe there's somebody who really enjoys the physical aspect of looking after home. ਸੋ ਹੁਣ ਅਸੀਂ ਸਾਰੇ ਇਕੱਠੇ ਹੋ ਕੇ ਉਸ ਘਰ ਨੂੰ ਰਨ ਕਰਦੇ ਹਾਂ, ਬੜਾ ਐਫੀਸ਼ੀਐਂਟਲੀ ਰਨ ਹੁੰਦਾ। ਪਰ ਜੇ ਅਸੀਂ ਕਹੀਏ ਕਿ ਹਰ ਇੱਕ ਬੰਦੇ ਨੂੰ ਕੁਕਿੰਗ ਹੀ ਚੰਗੀ ਲੱਗਦੀ ਹੈ, ਸੋ ਐਵਰੀਬਡੀ ਇਜ਼ ਇਨ ਦ ਕਿਚਨ, who's going to take the garbage out, who's going to attend to the kids, who's going to look after the finances? ਸੋ ਇਹ ਜ਼ਰੂਰੀ ਹੈ, ਚਾਹੇ ਉਹ ਪਰਿਵਾਰ ਹੈ, ਚਾਹੇ ਉਹ ਕਲਚਰ ਹੈ, ਕਿ ਅਸੀਂ ਸਾਰੇ ਆਪਣੇ ਆਪ ਨਾਲ ਕਨੈਕਸ਼ਨ ਬਣਾਈਏ ਪਹਿਲਾਂ। who are we? ਸਾਨੂੰ ਕੀ ਪਸੰਦ ਹੈ, ਸਾਨੂੰ ਕੀ ਨਹੀਂ ਪਸੰਦ, ਸਾਨੂੰ ਪਰਮਾਤਮਾ ਨੇ ਕੀ ਕੀ ਗੁਣ ਦਿੱਤੇ ਆ ਜਿਨ੍ਹਾਂ ਦੇ ਨਾਲ ਅਸੀਂ ਚੰਗੇ ਮੈਂਬਰ ਬਣ ਸਕੀਏ ਇਸ ਕਲਚਰ ਦੇ, ਇਸ ਸੁਸਾਇਟੀ ਦੇ, ਇਹਨੂੰ ਕੰਟਰੀਬਿਊਟ। ਨਾਲ ਦਵਿੰਦਰ ਤੁਸੀਂ ਕਿਹਾ ਸੀਗਾ ਕਿ ਦੂਸਰਿਆਂ ਦੇ ਨਾਲ ਕਨੈਕਸ਼ਨ ਬਣਾਉਣ ਤੋਂ ਪਹਿਲਾਂ ਆਪਣੇ ਆਪ ਦੇ ਨਾਲ ਕਨੈਕਸ਼ਨ ਜ਼ਰੂਰੀ ਹੈ। ਆਪਣੇ ਆਪ ਨਾਲ ਕਨੈਕਸ਼ਨ ਬਣਾਉਣ ਲਈ ਕੀ ਕੀਤਾ ਜਾਵੇ? ਕਿਉਂਕਿ ਜਦੋਂ ਆਪਣੇ ਆਪ ਨਾਲ ਚੰਗਾ ਕਨੈਕਸ਼ਨ ਹੋ ਗਿਆ, ਫਿਰ ਦੂਜਿਆਂ ਨਾਲ ਆਟੋਮੈਟਿਕਲੀ ਸ਼ਾਇਦ ਚੰਗਾ ਹੋ ਜਾਵੇ, ਹੈ ਨਾ? ਅਤੇ ਅਸੀਂ ਉਹਨਾਂ ਰਿਸ਼ਤਿਆਂ ਤੋਂ ਵੀ ਬਚ ਸਕੀਏ ਜਿਹੜੇ ਰਿਸ਼ਤੇ ਸਾਨੂੰ ਹਮੇਸ਼ਾ ਡਰੇਨ ਕਰਦੇ ਹੈਗੇ। ਪਰ ਫਰਸਟ ਸਟੈਪ ਜਿਹੜਾ ਹੈਗਾ ਕਿ ਆਪਣੇ ਆਪ ਨਾਲ ਕਨੈਕਟ ਹੋਣਾ, ਉਹ ਕਿਵੇਂ ਕੀਤਾ ਜਾ ਸਕਦਾ? ਸੋ ਜਦੋਂ ਅਸੀਂ ਕਿਸੇ ਫਰੈਂਡ ਨਾਲ ਜਾਂ ਕਿਸੇ ਦੂਸਰੇ ਇਨਸਾਨ ਨਾਲ ਕਨੈਕਟ ਕਰਦੇ ਹਾਂ ਤਾਂ ਅਸੀਂ ਬਹੁਤ ਟਾਈਮ ਐਂਡ ਐਫਰਟ ਪਾਉਂਦੇ ਹਾਂ। ਸਿਮਿਲਰਲੀ ਜਦੋਂ ਅਸੀਂ ਆਪਣੇ ਆਪ ਨਾਲ ਕਨੈਕਟ ਕਰਨਾ, ਇਟਸ ਇੰਪੋਰਟੈਂਟ ਕਿ ਅਸੀਂ ਆਪਣੇ ਆਪ ਨੂੰ ਟਾਈਮ ਦੇਈਏ। ਉਹ ਟਾਈਮ ਦੇ ਵਿੱਚ ਉਹਨੂੰ ਅਸੀਂ ਕਹਿੰਦੇ ਹਾਂ ਸੋਲੀਟਿਊਡ। Solitude is the opposite of loneliness, where you're by yourself, but you're connecting deeply with who you are. ਤੁਹਾਨੂੰ ਕੀ ਚੰਗਾ ਲੱਗਦਾ? Maybe you listen to your favorite music, maybe you write down your dreams, your thoughts. ਉਹ ਗੱਲਾਂ ਜਿਹੜੀਆਂ ਤੁਸੀਂ ਕਿਸੇ ਨਾਲ ਵੀ ਨਹੀਂ ਕਰਦੇ, ਉਹਨਾਂ ਨੂੰ ਸੁਣਨਾ
ਕਿ ਤੁਹਾਡੇ ਅੰਦਰੋਂ ਕੀ ਉੱਠ ਰਿਹਾ, ਤੁਹਾਡੀਆਂ ਥਾਟਸ ਕੀ ਨੇ, ਤੁਹਾਡੇ ਸੋਲ 'ਚੋਂ ਕੀ ਸੁਪਨੇ ਆ ਜਿਹੜੇ ਤੁਸੀਂ ਦੇਖਦੇ ਹੋ, ਕਿਸ ਤਰ੍ਹਾਂ ਦੀ ਲਾਈਫ ਤੁਸੀਂ ਜਿਉਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਰਿਸ਼ਤੇ ਤੁਸੀਂ ਪਾਲਣਾ ਚਾਹੁੰਦੇ ਹੋ। ਜਦੋਂ ਸਾਨੂੰ ਉਹ ਸਾਰੀਆਂ ਗੱਲਾਂ ਆਪਣੇ ਆਪ ਬਾਰੇ ਪਤਾ ਲੱਗ ਗਈਆਂ, ਤਾਂ ਹੁਣ ਜਦੋਂ ਅਸੀਂ ਦੂਸਰਿਆਂ ਨੂੰ ਮਿਲਦੇ ਹਾਂ ਤਾਂ ਫਸਟ ਆਫ ਆਲ ਅਸੀਂ ਸਾਡੀ ਜਿਹੜੀ ਈਗੋ ਹੈ, ਜਿਹੜੀ ਸਾਡੀ ਨੀਡ ਟੂ ਗੈਟ ਵੈਲੀਡੇਸ਼ਨ ਫਰੋਮ ਅਦਰਸ ਆ, ਉਹ ਇਨ ਚੈੱਕ ਹੈ। ਕਿਉਂਕਿ ਮੈਨੂੰ ਆਲਰੇਡੀ ਪਤਾ ਮੈਂ ਕੌਣ ਹਾਂ, ਮੈਨੂੰ ਲਾਈਫ 'ਚ ਕੀ ਚਾਹੀਦਾ। ਜਿਹੜਾ ਕੰਪੇਅਰਸਨ ਆ ਉਹ ਘੱਟ ਜਾਂਦਾ। ਸੋ ਜੇ ਮੈਂ ਸੋਸ਼ਲ ਮੀਡੀਆ 'ਤੇ ਸਕਰੋਲ ਕਰ ਰਹੀ ਹਾਂ ਅਤੇ ਮੈਨੂੰ ਪਤਾ ਕਿ ਮੈਨੂੰ ਮਹਿੰਗੀ ਕਾਰ ਮੇਰਾ ਸੁਪਨਾ ਨਹੀਂ ਹੈ, ਐਂਡ ਆਈ ਸੀ ਸਮਵਨ ਡਰਾਈਵਿੰਗ ਅ ਕਾਰ, ਅਨਲੈਸ ਆਈ ਨੋ ਦੈਟ ਆਈ ਵਿਲ ਨਾਟ ਫੀਲ lesser than, ਕਿਉਂਕਿ ਕੋਈ ਹੋਰ ਬੜੀ ਮਹਿੰਗੀ ਕਾਰ 'ਚ ਜਾ ਰਿਹਾ। ਸੋ knowing what gives you happiness is the first stepping stone। ਫਿਰ ਅਸੀਂ ਉਸ ਤਰ੍ਹਾਂ ਬਾਕੀ ਸਾਰਿਆਂ ਦੇ ਨਾਲ ਪੇਸ਼ ਆਉਂਦੇ ਹਾਂ। ਸੋ ਜੇ ਮੈਨੂੰ ਪਤਾ ਕਿ ਮੇਰੀ ਇੱਥੇ ਲਾਈਫ ਹੈ ਜਿਹੜੀ ਬੜੀ ਲਿਮਿਟਿਡ ਹੈ, ਅਤੇ ਇਸ ਲਾਈਫ ਨੂੰ ਮੈਂ ਬੜੀ ਕੁਆਲਿਟੀ ਨਾਲ ਕੱਢਣਾ, ਮੈਂ ਲੋਕਾਂ ਨਾਲ ਚੰਗੇ ਕਨੈਕਸ਼ਨ ਬਣਾਉਣੇ ਆ, ਤਾਂ ਜਦੋਂ ਮੈਂ ਈਵਨ ਗਰੋਸਰੀ ਲੈਣ ਜਾਣਾ ਤਾਂ ਗਰੋਸਰੀ ਕਲਰਕ ਦੇ ਨਾਲ ਵੀ ਮੇਰਾ ਜਿਹੜਾ ਇੰਟਰੈਕਸ਼ਨ ਹੋਊਗਾ ਉਹ ਜ਼ਿਆਦਾ ਪੋਜ਼ੀਟਿਵ ਹੋਊਗਾ, ਬਿਕਾਜ਼ ਆਈ ਨੋ ਵਟ ਮਾਈ ਇੰਟੈਂਸ਼ਨ ਇਜ਼। ਐਂਡ ਸੋ I think first thing is just spending time with yourself and getting to know yourself, who you are, what you need, and what you aspire to be is the foundation. And, again, meditation, journaling, just carving out 15 to 20 minutes. And I know ਅਕਸਰ ਅਸੀਂ ਸਾਰੇ ਕਹਿੰਦੇ ਮੇਰੇ ਕੋਲ ਟਾਈਮ ਹੀ ਕਿੱਥੇ ਹੈ। ਮੈਂ ਵੀ women ਨਾਲ work ਕਰਦੀ ਹਾਂ, we do transformation, I do transformational life coaching, and the biggest thing I hear is there is no time. ਪਰ ਜੇ ਕੱਲ੍ਹ ਨੂੰ ਸਾਡਾ ਬੱਚਾ ਕਹਿ ਦੇ ਕਿ ਮਾਮ ਉੱਥੇ ਜਾਣਾ ਤਾਂ ਸਟੋਰ ਜਾਣਾ 2 ਘੰਟੇ, ਅਸੀਂ ਖੁਸ਼ੀ ਚਲੇ ਜਾਵਾਂਗੇ। ਸੋ that's the first thing is we start valuing ourselves and say ਵੀ ਇਹ ਜਿਹੜਾ ਮੇਰੇ ਨਾਲ ਟਾਈਮ ਹੈ, this is the foundation of my life, so I'm going to not compromise on that. ਐਂਡ ਆਈ ਥਿੰਕ ਕਿ ਐਜ਼ ਅ ਵੂਮਨ ਮੈਂ ਇਸ ਚੀਜ਼ ਨਾਲ ਰਿਲੇਟ ਕਰ ਸਕਦੀ ਹਾਂ ਦਵਿੰਦਰ, ਜੋ ਤੁਸੀਂ ਕਿਹਾ ਕਿ ਜਦੋਂ ਵੀ ਕਿਸੇ ਟਾਈਮ ਦੀ ਕੱਟ ਕਰਨ ਦੀ ਗੱਲ ਆਉਂਦੀ ਹੈ, ਅਸੀਂ ਆਪਣੇ ਆਪ ਨਾਲ ਜਿਹੜਾ ਸਾਡਾ ਸਮਾਂ ਹੈਗਾ ਉਹਦੇ 'ਚ ਕਟੌਤੀ ਜ਼ਿਆਦਾ ਕਰ ਲੈਂਦੇ ਹਾਂ। ਜੇ ਮੇਰੇ ਬੱਚੇ ਨੇ ਕਿਹਾ ਮੈਂ ਕਿਤੇ ਜਾਣਾ, ਸ਼ਾਇਦ ਮੈਂ ਉਹਨੂੰ ਲੈ ਜਾ, ਚਾਹੇ ਉਹ ਘੰਟਾ ਲੱਗੇ 2 ਘੰਟੇ ਲੱਗਣ। ਜੇ ਮੇਰੇ ਹਸਬੈਂਡ ਨੇ ਕੁਛ ਕਿਹਾ, ਸ਼ਾਇਦ ਉਹ ਕੰਮ ਵੀ ਹੋ ਜਾਏ, ਜਾਂ ਮੇਰੇ ਆਲੇ ਦੁਆਲੇ ਕਿਸੇ ਨੇ ਵੀ ਮੈਨੂੰ ਕੋਈ ਕੰਮ ਕਿਹਾ, ਪਰ ਆਪਣੇ ਆਪ ਨਾਲ ਸਮਾਂ ਬਿਤਾਉਣ ਦੀ ਜਦੋਂ ਗੱਲ ਆਉਂਦੀ ਹੈ ਉਹਦੇ 'ਚ ਅਸੀਂ ਲੈਕ ਕਰਦੇ ਹਾਂ, ਉਹ ਸਾਡੇ ਕੋਲ ਹੈ ਨਹੀਂ। ਅਸੀਂ ਆਪਣੇ ਆਪ ਨਾਲ ਬਹਿ ਕੇ ਕਦੇ ਚਾਹ ਜਾਂ ਕੌਫੀ ਦਾ ਕੱਪ ਵੀ ਨਹੀਂ ਪੀਂਦੇ। ਅਸੀਂ ਉਹਦੇ ਲਈ ਵੀ ਕਿਸੇ ਨਾ ਕਿਸੇ ਨੂੰ ਲੱਭਦੇ ਹਾਂ ਕਿ ਕੋਈ ਆ ਕੇ ਬੈਠੇ ਤੇ ਮੇਰੇ ਨਾਲ ਚਾਹ ਦਾ ਕੱਪ ਪੀਏ। That again is learned behavior. Again, years of I need to belong, I need to please. If I don't please, people aren't going to value me. ਫਿਰ ਮੇਰਾ ਕੀ ਬਣੂ, ਮੈਂ ਕੌਣ ਹਾਂ। ਪਰ ਜੇ ਮੈਂ ਉਹ ਆਪਣੇ ਆਪ ਲਈ ਟਾਈਮ ਕਾਰਵ ਕਰ ਲਿਆ ਤਾਂ ਮੈਨੂੰ ਆਲਰੇਡੀ ਪਤਾ ਮੈਂ ਕੌਣ ਹਾਂ। ਸੋ ਦਵਿੰਦਰ, ਇੱਕ ਗੱਲ ਥੋੜਾ ਜਿਹਾ ਆਊਟ ਆਫ ਦਾ ਟੌਪਿਕ ਹੈ, ਲੇਕਿਨ ਮੈਂ ਜ਼ਰੂਰ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ। ਤੁਸੀਂ ਜਰਨਲ ਲਿਖਣ ਦੀ ਗੱਲ ਕੀਤੀ ਹੈ। ਅੱਜ ਕੱਲ੍ਹ ਜਦੋਂ ਵੀ ਲਾਈਫ ਕੋਚਿਸ ਦੇ ਨਾਲ ਗੱਲ ਕਰੀਦੀ ਹੈ ਜਾਂ ਕੁਛ ਨਾ ਕੁਛ ਪੜ੍ਹੀਦਾ ਹੈਗਾ, ਉੱਥੇ ਜਰਨਲ ਲਿਖਣ ਦੀ ਬਹੁਤ ਗੱਲ ਕੀਤੀ ਜਾਂਦੀ ਹੈ। ਕੀ ਵਾਕਈ ਜਰਨਲ ਲਿਖਣਾ ਬਹੁਤ ਜ਼ਰੂਰੀ ਹੈ ਤੇ ਤੁਹਾਡੀ ਲਾਈਫ ਦੇ ਵਿੱਚ ਲਾਈਕ ਇੱਕ ਬੈਟਰ ਐਡੀਸ਼ਨ ਹੋ ਸਕਦੀ ਹੈ? Yes, it is one of the best tools that you can introduce to yourselves. The reason being, another thing I often hear from women is ਕਿ ਜਦੋਂ ਫਰਜ਼ ਕਰੋ ਕੋਈ 40-50 ਸਾਲ ਤੱਕ ਲੇਡੀਜ਼ ਪਹੁੰਚਦੀਆਂ ਨੇ ਅਤੇ ਤੁਸੀਂ ਉਹਨਾਂ ਨਾਲ ਗੱਲ ਕਰੋ, ਕਹਿੰਦੇ ਜੀ ਠੀਕ ਆ, ਪਰ ਮੈਨੂੰ ਤਾਂ ਪਤਾ ਹੀ ਨਹੀਂ ਮੇਰੀ ਕੀ ਪਸੰਦ ਆ, ਮੈਨੂੰ ਤਾਂ ਪਤਾ ਹੀ ਨਹੀਂ ਮੈਂ ਕੀ ਚਾਹੁੰਦੀ ਹਾਂ, ਕਿਉਂਕਿ ਆਪਾਂ ਕਦੇ ਵੀ ਆਪਣੇ ਆਪ ਨੂੰ ਆਪਣੇ ਆਪ ਬਾਰੇ ਜਾਣਨ ਦਾ ਮੌਕਾ ਨਹੀਂ ਦਿੱਤਾ। ਸੋ ਜਿਹੜਾ ਜਰਨਲ ਹੈ ਉਹਦੀ ਸਭ ਤੋਂ ਵੱਡਾ ਕੁਐਸਚਨ ਹੁੰਦਾ ਵੀ ਠੀਕ ਹੈ ਜਰਨਲ ਤਾਂ ਮੈਂ ਲੈ ਲਿਆ, ਪਰ ਹੁਣ ਮੈਂ ਇਹਦੇ 'ਚ ਕੀ ਲਿਖਾਂ। ਸੋ ਆਈ ਆਫਨ ਸੇ ਟੂ ਵੂਮਨ 15-20 ਮਿੰਟਸ ਜਰਨਲ ਖੋਲ੍ਹ ਕੇ ਜੋ ਵੀ ਤੁਹਾਡੇ ਦਿਮਾਗ 'ਚ ਆ ਰਿਹਾ, ਅੱਜ ਤੁਸੀਂ ਕੀ ਕੀਤਾ, ਤੁਸੀਂ ਕਿਹਨੂੰ ਮਿਲੇ, ਤੁਸੀਂ ਕਿਵੇਂ ਮਹਿਸੂਸ ਕੀਤਾ, ਤੁਸੀਂ ਕੀ ਖਾਧਾ, ਤੁਹਾਡੀ ਮੈਂਟਲ ਹੈਲਥ ਕਿਵੇਂ ਸੀ, ਫਿਜ਼ੀਕਲ ਹੈਲਥ ਕਿਵੇਂ ਸੀ, ਕਦੋਂ ਤੁਸੀਂ ਹੱਸੇ, ਕਿਹੜੇ ਮੂਮੈਂਟ ਤੁਹਾਨੂੰ ਸਭ ਤੋਂ ਵੱਧ ਚੰਗੀ ਲੱਗੀ। ਤੁਸੀਂ 1 ਮਹੀਨਾ ਬਿਨਾਂ ਸੋਚੇ ਆਪਣੀ ਡੇਲੀ ਰੂਟੀਨ ਬਾਰੇ ਲਿਖੋ। ਜਦੋਂ ਤੁਸੀਂ ਵਾਪਸ ਜਾ ਕੇ ਉਹਨੂੰ ਪੜ੍ਹੋਗੇ, you'll begin to know a little bit more about ਬੈਨੀਫਿਟ ਕੀ ਹੋਊਗਾ? ਫਰਜ਼ ਕਰੋ ਮੇਰੀ ਜ਼ਿੰਦਗੀ, ਜਿਵੇਂ ਆਪਾਂ ਪਹਿਲਾਂ ਕਿਹਾ, ਮੇਰੀ ਜ਼ਿੰਦਗੀ 'ਚ 20 ਬੰਦੇ ਨੇ, ਜੁਆਇੰਟ ਫੈਮਿਲੀ ਸਿਸਟਮ ਹੈ, ਫਰੈਂਡਸ ਨੇ, ਸਾਰਾ ਕੁਛ ਹੈ। ਸੋ ਹੁਣ ਮੈਂ 30-35 ਦਿਨ ਇਹ ਲਿਖਦੀ ਰਹੀ। I can actually take a highlighter and highlight the individuals I spent time with when I felt good, when I felt happy. I can go back and say, ਮੈਨੂੰ ਆ ਪ੍ਰੋਬਲਮਸ ਵੀ ਮੈਂ ਇਹ ਬੰਦੇ ਨਾਲ ਗੱਲ ਕੀਤੀ, I felt better. ਉਹ ਕੌਣ ਹੈ? So now at the end of it, you've created a list of people who truly matter. Those ਜਿਹੜੇ
ਤੁਹਾਨੂੰ ਪਤਾ ਕਿ ਮੈਂ ਇਹਨਾਂ ਦੇ ਨਾਲ ਸ਼ੇਅਰ ਕਰਾਂ ਤੇ ਮੇਰੀ ਗੱਲ ਸਾਰੀ ਦੁਨੀਆ 'ਚ ਨਹੀਂ ਫੈਲੂਗੀ ਵੈਰੀ ਇੰਪੋਰਟੈਂਟ ਦੈਟ ਕਾਈਂਡ ਆਫ ਫਰੈਂਡਸ਼ਿਪ ਔਰ ਅ ਹਿਊਮਨ ਬੀਇੰਗ ਜਿਹਨੂੰ ਜਦੋਂ ਵੀ ਮੈਨੂੰ ਲੋੜ ਪਈ ਤੇ ਉਹਨੇ ਮੈਨੂੰ ਜਵਾਬ ਨਹੀਂ ਦਿੱਤਾ ਔਨ ਦ ਅਦਰ ਸਾਈਡ ਜਦੋਂ ਕਿਸੇ ਨੇ ਮੈਨੂੰ ਸਵਾਲ ਪਾਇਆ ਤੇ ਮੈਨੂੰ ਬੜੀ ਖੁਸ਼ੀ ਹੋਈ ਉਹਦੀ ਹੈਲਪ ਕਰਕੇ ਸੋ what am I doing? I'm getting to know myself through my journal. So now I can go back and say ਵੀ ਆਹ 5 ਬੰਦੇ ਨੇ ਮੇਰੇ ਭਾਵੇਂ 25 ਰਿਸ਼ਤੇ ਨੇ ਪਰ ਆਹ ਜਿਹੜੇ 5 ਬੰਦੇ ਨੇ ਇਹ ਬਹੁਤ ਜ਼ਰੂਰੀ ਨੇ ਮੇਰੀ ਲਾਈਫ ਦੇ ਵਿੱਚ so I'm going to make effort to create a good relationship with these people. ਤੇ ਜਿਹੜੇ ਉਹ 25 ਬੰਦਿਆਂ ਚੋਂ 5 ਬੰਦੇ ਕੱਢ ਲਏ ਜਿਹੜੇ ਬੰਦੇ 20 ਰਹਿ ਗਏ ਉਹਨਾਂ ਚੋਂ ਹੋ ਸਕਦਾ 2 ਜਾਂ 4 ਬੰਦੇ ਕੁਝ ਇਹੋ ਜਿਹੇ ਨੇ ਜਿਹੜੇ ਤੁਹਾਡੀ એનર્ਜੀ ਡਰੇਨ ਕਰ ਰਹੇ ਨੇ ਜਦੋਂ ਤੁਸੀਂ ਉਹਨਾਂ ਦੇ ਕੋਲ ਬਹਿਨੇ ਹੋ ਕੋਈ ਗੱਲਬਾਤ ਕਰਦੇ ਹੋ ਤੁਹਾਨੂੰ ਚੰਗਾ ਫੀਲ ਨਹੀਂ ਹੁੰਦਾ ਤੁਹਾਨੂੰ ਲੱਗਦਾ ਕਿ ਨੈਗੇਟਿਵਿਟੀ ਹੈਗੀ ਹੈ ਤੁਹਾਡੀ એનર્ਜੀ ਡਰੇਨ ਹੋ ਗਈ ਉਸ ਸਿਚੁਏਸ਼ਨ 'ਚ ਕੀ ਕੀਤਾ ਜਾਏ ਸੋ ਅਸੀਂ ਅਕਸਰ ਗੱਲ ਕਰਦੇ ਹਾਂ ਆਪਣੇ ਕੋਚਿੰਗ ਦੇ ਵਿੱਚ ਸੈਟਿੰਗ ਬਾਉਂਡਰੀਜ਼ I think ਆਮ ਹੀ ਇਹ ਲਫ਼ਜ਼ ਅੱਜ ਕੱਲ੍ਹ ਯੂਜ਼ ਕੀਤਾ ਜਾਂਦਾ ਮੈਨੂੰ ਥੋੜ੍ਹਾ ਜਿਹਾ ਡਿਫਰੈਂਟ ਵੇ ਨਾਲ ਪੁੱਟ ਕਰਨਾ ਚਾਹੁੰਦੀ ਹਾਂ ਸੈਟਿੰਗ ਬਾਉਂਡਰੀਜ਼ ਇਜ਼ ਸੇਮ ਐਜ਼ ਨੋਇੰਗ ਯੋਰ ਲਿਮਿਟਸ ਸੋ ਵਟ ਡੂ ਆਈ ਮੀਨ ਬਾਈ ਦੈਟ ਜੇ ਫਰਜ਼ ਕਰੋ ਮੈਂ ਬੱਚੇ ਪਾਲ ਰਹੀ ਹਾਂ ਪਿਛਲੇ 30 ਸਾਲਾਂ ਤੋਂ ਮੈਂ ਕਿਚਨ 'ਚ ਸਵੇਰ ਤੋਂ ਸ਼ਾਮ ਜਾਂਦੀ ਅਤੇ ਉਹ ਮੇਰੇ ਇੱਕ ਅਨਕੌਂਸ਼ੀਅਸ ਹੈਬਿਟ ਬਣ ਗਈ ਅਤੇ ਮੇਰੇ ਪਰਿਵਾਰ ਲਈ ਵੀ ਬਣ ਗਈ ਕਿ ਮਾਮੀ ਕੁੱਕ ਕਰਦੇ ਆ ਜਾਂ ਹਸਬੈਂਡ ਕਹਿੰਦੇ ਵਾਈਫ ਹੀ ਕੁੱਕ ਕਰਦੀ ਆ ਪਰ ਜਿਉਂ-ਜਿਉਂ ਮੈਂ ਏਜ ਹੋ ਰਹੀ ਹਾਂ ਤਾਂ ਮੇ ਬੀ ਔਰ ਨਾਟ ਈਵਨ ਦੈਟ ਜਿਉਂ-ਜਿਉਂ ਮੈਂ ਆਪਣੇ ਆਪ ਨੂੰ ਜਾਣ ਰਹੀ ਹਾਂ ਮੇ ਬੀ ਮੇਰੇ ਹੋਰ ਵੀ ਸ਼ੌਕ ਨੇ ਜਿਹੜੇ ਮੈਂ ਪਾਲਣਾ ਚਾਹੂੰਗੀ ਪਰ ਮੈਂ ਕੀ ਕਰਦੀ ਹਾਂ ਕਿ ਮੈਂ ਕਹਿੰਦੀ ਹਾਂ ਨਹੀਂ ਜੀ ਜੇ ਮੈਂ ਕੁਛ ਕਹਿ ਤਾ ਮੇਰੇ ਬੱਚੇ ਖਾਣਗੇ ਕਿਵੇਂ ਇਹਨਾਂ ਨੂੰ ਤਾਂ ਬਣਾਉਣਾ ਹੀ ਨਹੀਂ ਆਉਂਦਾ ਮੇਰੇ ਹਸਬੈਂਡ ਨੇ ਸਾਰੀ ਉਮਰ ਮੇਰਾ ਬਣਾਇਆ ਖਾਧਾ ਸੋ ਮੇਰੀ ਲਿਮਿਟ ਕੀ ਹੈ ਕਿ ਮੈਂ ਸਾਰਾ ਦਿਨ ਹੁਣ ਕੁੱਕ ਨਹੀਂ ਕਰ ਸਕਦੀ ਮੈਂ ਥੱਕ ਜਾਂਦੀ ਹਾਂ ਜਾਂ ਮੇਰੇ ਦਿਮਾਗ 'ਚ ਹੋਰ ਗੱਲਾਂ ਆਉਂਦੀਆਂ ਜਿਹੜੀਆਂ ਮੈਂ ਇੰਜੋਏ ਕਰਨਾ ਚਾਹੁੰਦੀ ਹਾਂ ਨਾ ਲਾਈਫ ਇਜ਼ ਲਿਮਿਟਿਡ ਸੋ ਜਦੋਂ ਮੈਂ ਆਪਣੀ ਲਿਮਿਟ ਨੂੰ ਪਹਿਚਾਣ ਲਿਆ maybe then I have the courage to say to my kids can you come and help me in the kitchen it really helps me it gives me time ਤਾਂ ਕਿ ਮੈਂ ਕੁਝ ਹੋਰ ਕਰ ਸਕਾਂ ਜਾਂ ਮੈਂ ਰੈਸਟ ਕਰ ਸਕਾਂ or maybe I can say to my spouse you know I love doing this ਪਰ ਹੁਣ ਮੈਨੂੰ ਥੋੜ੍ਹੀ ਜਿਹੀ ਜੇ ਹੈਲਪ ਕਰ ਦਿਓ it would be a big help to me ਉਹ ਕੀ ਹੁੰਦਾ ਸੀ knowingly ਪਿਆਰ ਨਾਲ ਆਪਣੀ ਨੀਡ ਦੀ ਰਿਕੁਐਸਟ ਕੀਤੀ ਜੋ ਅਸੀਂ ਕਹਿੰਦੇ ਹਾਂ ਸੈਟ ਬਾਉਂਡਰੀ ਸਾਨੂੰ ਬੜਾ ਡਰ ਲੱਗਦਾ ਉਹ ਨੋ ਮੈਂ ਤਾਂ ਕਿਵੇਂ ਬਾਉਂਡਰੀ ਸੈਟ ਕਰ ਲੂੰ ਬਟ ਵੈਨ ਵੀ ਸੇ ਨੋ ਯੂਰ ਲਿਮਿਟਸ ਐਂਡ ਦੈਨ ਬੀ ਕੰਪੈਸ਼ਨੇਟ ਟੂਵਰਡਸ ਯੋਰਸੈਲਫ ਜਿਹੜੇ ਤੁਹਾਨੂੰ ਪਿਆਰ ਕਰਦੇ ਆ ਉਹ ਵੀ ਕੰਪੈਸ਼ਨ ਨਾਲ ਹੀ ਤੁਹਾਡੀ ਉਸ ਗੱਲ ਨੂੰ ਸੁਣਨਗੇ ਸਿਮਿਲਰਲੀ ਜਿਵੇਂ ਤੁਸੀਂ ਕਿਹਾ ਕਿ ਕੁਝ ਇਨਸਾਨ ਤੁਹਾਡੀ ਲਾਈਫ 'ਚ ਇਸ ਤਰ੍ਹਾਂ ਦੇ ਜਿਹੜੇ ਤੁਹਾਨੂੰ ਡਰੇਨ ਕਰਦੇ ਆ ਸੋ ਨਾਓ ਵੈਨ ਆਈ ਐਮ ਡੂਇੰਗ ਮਾਈ ਜਰਨਲਿੰਗ ਆਈ ਨੋ ਹੂ ਦੀਸ ਪੀਪਲ ਆਰ ਐਂਡ ਆਈ ਨੋ ਵਟ ਮਾਈ ਇਮੋਸ਼ਨਸ ਆਰ ਆਈ ਨੋ ਮਾਈ ਲਿਮਿਟ ਅੱਜ ਮੇਰੀ ਕੀ ਲਿਮਿਟ ਹੈ ਕਿ ਮੈਂ ਅੱਜ ਉਹਨਾਂ ਬੰਦਿਆਂ ਨੂੰ ਨਹੀਂ ਮਿਲਣਾ ਜਿਹੜੇ ਮੈਨੂੰ ਡਰੇਨ ਕਰਨ ਮੇਰੀ ਐਨਰਜੀ ਬੜੀ ਸਵੇਰ ਦੀ ਖੂਬਸੂਰਤ ਹੈ ਮੈਂ ਉਹ ਮੇਨਟੇਨ ਕਰਨੀ ਆ ਸੋ ਨਾਓ ਦੈਟ ਪਰਸਨ ਵਾਂਟਸ ਟੂ ਮੀਟ ਅਪ ਵਿਥ ਮੀ ਇਟਸ ਮਾਈ ਰਾਈਟ ਆਈ ਨੋ ਮਾਈ ਲਿਮਿਟ ਟੂ ਸੇ ਆਈ ਐਮ ਸੌਰੀ ਅੱਜ ਮੇਰੇ ਕੋਲੋਂ ਨਹੀਂ ਮਿਲਿਆ ਜਾਣਾ ਸੋ ਇਟਸ ਟੇਕਿੰਗ ਚਾਰਜ ਆਫ ਯੋਰ ਟਾਈਮ ਆਫ ਵੇਅਰ ਯੂ ਪੁੱਟ ਯੋਰ ਐਫਰਟ ਵੇਅਰ ਯੂ ਇਨਵੈਸਟ ਆਫਟਰ ਆਲ ਆਪਾਂ you know if we just let life happen then we're just sitting on the outside saying zindagi ne aa karta meri ta kismat hi eho ji si but what it is taking charge of your life having clear intention and then following it up with action ਦਵਿੰਦਰ ਤੁਸੀਂ ਆਪਣੇ ਆਪ ਦੇ ਨਾਲ ਕਨੈਕਟ ਹੋਣ ਦੀ ਗੱਲ ਕੀਤੀ ਤੁਸੀਂ ਦੱਸਿਆ ਵੀ ਕਿ ਆਪਣੇ ਆਪ ਨਾਲ ਕਿਵੇਂ ਕਨੈਕਟ ਹੋਣਾ ਜੇ ਫਿਰ ਵੀ ਕੋਈ ਇਨਸਾਨ ਆਪਣੇ ਆਪ ਦੇ ਨਾਲ ਕਨੈਕਟ ਨਹੀਂ ਹੁੰਦਾ ਤਾਂ ਕੀ ਇਹ ਪੋਸੀਬਿਲਿਟੀ ਹੈਗੀ ਹੈ ਕਿ ਉਹ ਇਨਸਾਨ ਬਣ ਜੇ ਜਿਹੜਾ ਲੋਕਾਂ ਦੀ ਐਨਰਜੀ ਡਰੇਨ ਕਰਨ ਲੱਗ ਜੇ yes of course and I think it's important to say ਕਿ ਕੋਈ ਵੀ ਸਾਡੇ 'ਚੋਂ ਇੰਨਾ ਪਰਫੈਕਟ ਨਹੀਂ ਹੈ ਕਿ ਟਾਈਮ ਟੂ ਟਾਈਮ ਅਸੀਂ we would fall from grace we all have our moments ਹੈ ਨਾ ਅਤੇ the purpose is to keep growing and of course in that failure and all the limiting beliefs always play a part but as long as we rise up and try again each time we become a little bit better so ਇਹ ਜਿਹੜੀ ਤੁਸੀਂ ਗੱਲ ਕੀਤੀ ਹੈ ਇਹ ਕਈ ਵਾਰੀ ਮੈਂ ਸੋਚਦੀ ਹਾਂ ਆਈ ਥਿੰਕ ਜਿਵੇਂ ਮਾਮਸ ਦੀ ਐਗਜ਼ਾਮਪਲ ਦਿਆਂ ਤਾਂ ਸਾਨੂੰ ਸਾਰਿਆਂ ਨੂੰ ਸਮਝ ਆ ਜਾਊ ਜਦੋਂ ਅਸੀਂ ਬੱਚੇ ਨੂੰ ਜਨਮ ਦਿੰਦੇ ਹਾਂ ਕਿੱਡੀ ਵੱਡੀ ਜ਼ਿੰਮੇਵਾਰੀ ਸਾਡੇ 'ਤੇ ਪੈਂਦੀ ਹੈ ਔਨ ਟੋਪ ਆਫ ਦੈਟ ਕਲਚਰਲੀ ਬੜੀ ਜ਼ਿੰਮੇਵਾਰੀ ਹੈ ਕਿ ਇਹ ਸਾਡਾ ਬੱਚਾ ਕੱਲ੍ਹ ਨੂੰ ਯੂ ਨੋ ਸੁਸਾਇਟੀ 'ਚ ਨੇ ਮੂਵ ਕਰਨਾ ਲੋਕ ਇਸ ਨੂੰ ਕਿਸ ਤਰ੍ਹਾਂ ਦੇਖਣਗੇ ਇਹ ਕਿਸ ਤਰ੍ਹਾਂ ਫੰਕਸ਼ਨ ਕਰੂ ਸੋ ਅਸੀਂ ਉਹਨੂੰ ਬੱਚੇ 'ਤੇ ਪੂਰਾ ਆ ਨਾ ਕਰੀ ਕੀ ਕੁਛ ਅਸੀਂ ਉਹਨੂੰ ਦੱਸਦੇ ਹਾਂ
ਪਰ ਉਸ ਪ੍ਰੋਸੈਸ ਦੇ ਵਿੱਚ ਉਹ ਬੱਚੇ ਦੀ ਪਾਲਣਾ ਕਰਦੇ ਕਰਦੇ ਅਸੀਂ ਆਪਣੇ ਆਪ ਨਾਲ ਕਨੈਕਸ਼ਨ ਹੈ ਜਿਹੜਾ ਉਹ ਬਿਲਕੁਲ ਹੀ ਖੋ ਬੈਠਦੇ ਹਾਂ। ਕੁਛ ਤਾਂ ਐਸ ਫੀਮੇਲਸ ਅਸੀਂ ਸ਼ੁਰੂ ਤੋਂ ਹੀ ਕਨੈਕਸ਼ਨ ਆਪਣੇ ਆਪ ਨਾਲ ਨਹੀਂ ਕਰਦੇ ਕਿਉਂਕਿ we are there to please our parents and we're naturally nurturers and we want to really make people feel good. That's our innate nature, inherent nature, sorry. So what happens is ਬੱਚੇ ਨੂੰ ਪਾਲਦੇ ਪਾਲਦੇ ਆਪਣੇ ਆਪ ਨਾਲ ਕਨੈਕਸ਼ਨ ਸਾਡਾ ਹੁੰਦਾ ਗਿਆ। ਸੋ ਹੁਣ ਸਾਡੀ ਜਿਹੜੀ ਵੈਲੀਡੇਸ਼ਨ ਆ ਉਹ ਇਸ ਗੱਲ 'ਚੋਂ ਆਈ ਕਿ ਅਸੀਂ ਬੱਚਿਆਂ ਲਈ ਕੁਕਿੰਗ ਬੜੀ ਵਧੀਆ ਕੀਤੀ ਹੈ, ਅਸੀਂ ਬੱਚਿਆਂ ਨੂੰ ਡਾਇਰੈਕਸ਼ਨ ਬੜੀ ਵਧੀਆ ਦਿੱਤੀ, ਅਸੀਂ ਬੱਚਿਆਂ ਨੂੰ ਗਾਈਡ ਬਹੁਤ ਕੀਤਾ। ਸੋ ਅਸੀਂ ਆਪ ਕੀ ਹਾਂ, ਅਸੀਂ ਤਾਂ ਭੁੱਲ ਗਏ, ਸਾਡੀ ਲਾਈਫ ਬੱਚੇ ਬਣ ਕੇ ਰਹਿ ਗਈ। ਹੁਣ ਉਹ ਬੱਚੇ ਡੇ ਬਾਏ ਡੇ ਵੱਡੇ ਹੁੰਦੇ ਗਏ, ਇੰਡੀਪੈਂਡੈਂਟ ਹੁੰਦੇ ਗਏ, ਉਹਨਾਂ ਦੇ ਆਪਣੇ ਸੁਪਨੇ ਆਪਣੇ ਡਿਜ਼ਾਇਰਸ ਨੇ, ਅਤੇ ਪਰ ਅਸੀਂ ਉਹ ਕਨੈਕਸ਼ਨ ਆਪਣੇ ਆਪ ਨਾਲ ਤੋੜਿਆ ਅਤੇ ਅਸੀਂ ਹਾਲੇ ਵੀ ਉਹ ਬੱਚੇ ਦੇ ਪਿੱਛੇ ਪਿੱਛੇ ਭੱਜਦੇ ਹਾਂ। ਲੈ ਮੈਂ ਤੇਰੇ ਲਈ ਖਾਣ ਨੂੰ ਬਣਾ ਦਾਂ, ਲੈ ਮੈਂ ਤੇਰੇ ਲਈ ਲਾਂਡਰੀ ਕਰਦਾ, ਅਤੇ ਉਹ ਬੱਚਾ ਵੀ ਸਾਡੇ ਨਾਲ ਫਰਸਟਰੇਟ ਹੁੰਦਾ ਬਿਕਾਜ਼ ਐਵਰੀਬਡੀ ਸੀਕਸ ਇੰਡੀਪੈਂਡੈਂਸ while we seek good connection we also need independence. So ਹੁਣ ਫਰਜ਼ ਕਰੋ ਮੈਂ ਉਹ ਮਦਰ ਬਣ ਗਈ ਜਿਹੜੀ ਆਪਣੇ I could very easily end up comparing my children to others. So when those children come to me ਮੈਂ ਕਹਿੰਦੀ ਅੱਛਾ ਤੂੰ ਆਹ ਕਰ ਰਿਹਾ, ਫਲਾਣੇ ਦੇ ਬੱਚੇ ਨੇ ਤਾਂ ਆਹ ਕਰ ਲਿਆ, ਤੂੰ ਤਾਂ ਆਏ ਨਹੀਂ ਕੀਤਾ, ਤੇਰੀ 30 ਸਾਲ ਦੀ ਉਮਰ ਹੋ ਗਈ, ਤੈਨੂੰ ਹਾਲੇ ਮੁੰਡਾ ਹੀ ਨਹੀਂ ਲੱਭਿਆ, ਤੇਰੇ ਤੂੰ ਬੱਚਾ ਹੀ ਨਹੀਂ ਪਲਾਨ ਕੀਤਾ। So we are dictating and focusing on our children rather than on our own life. So ਹੁਣ ਸਾਡੇ ਬੱਚਿਆਂ ਦੇ ਵਿਆਹ ਹੋ ਗਏ, I would be the worst mother-in-law in the world. ਕਿਉਂਕਿ ਮੈਂ ਕਹਿੰਦੀ ਹਾਂ ਉਹ ਬੱਚਾ, ਉਹ ਲੜਕਾ ਜਿਹੜਾ ਮੇਰੇ ਖਾਣੇ ਨੂੰ ਪਸੰਦ ਕਰਦਾ ਸੀ, ਮੈਂ ਉਹਦੀ ਲਾਂਡਰੀ, ਮੈਨੂੰ ਮੇਰੀ ਐਗਜ਼ਿਸਟੈਂਸ ਉਹਦੇ ਕਰਕੇ ਸੀ, ਹੁਣ ਕੋਈ ਹੋਰ ਉਹਦੀ ਲਾਈਫ 'ਚ ਆ ਗਿਆ। ਸੋ ਨਾਓ ਇਟਸ ਐਨ ਅਨਕੌਂਸ਼ੀਅਸ ਬਿਹੇਵੀਅਰ ਟੂ ਪਿਕ ਔਨ ਦੈਟ ਪਰਸਨ। ਇਹ ਤਾਂ ਖਾਣਾ ਨਹੀਂ ਚੰਗਾ ਬਣਾਉਂਦੀ, ਦੇਖਿਆ ਮੇਰੇ ਬੱਚੇ ਦਾ ਮੂੰਹ ਹੀ ਨਹੀਂ ਸੀ ਖੁਸ਼ ਜਦੋਂ ਆਇਆ। ਸੋ we become that person. We become that person who drains our children, our children that get married into the family, even our grandchildren, because again unless ਅਸੀਂ ਆਪਣੇ behavior patterns ਨੂੰ consciously change ਕਰੀਏ ਤਾਂ ਇਹ ਸਾਡੀਆਂ unconscious habits ਨੇ, ਅਸੀਂ ਉਵੇਂ ਹੀ ਚੱਲੀ ਜਾਂਦੇ ਹਾਂ। ਦਵਿੰਦਰ, ਜਦੋਂ ਅਸੀਂ ਕਨੈਕਸ਼ਨਸ ਦੀ ਗੱਲ ਕਰਦੇ ਹਾਂ, ਜਿਹੜੀ ਪਾਵਰ ਹੈ ਇਹ ਕਿਹਾ ਜਾਂਦਾ ਹੈ, ਬਹੁਤ ਸਾਰੀਆਂ ਸਟੱਡੀਜ਼ ਹੋਈਆਂ, ਆਪਾਂ ਹਾਰਵਰਡ ਦੀ ਸਟੱਡੀ ਵੀ ਸ਼ੇਅਰ ਕੀਤੀ ਸੀਗੀ ਕਿ ਜਿਹੜਾ ਸਟਰੋਂਗ ਹਿਊਮਨ ਰਿਲੇਸ਼ਨਸ਼ਿਪਸ ਨੇ, ਸਟਰੋਂਗ ਹਿਊਮਨ ਕਨੈਕਸ਼ਨਸ ਨੇ, ਇਹਨਾਂ 'ਚ ਬਹੁਤ ਪਾਵਰ ਹੈ। ਇਹ ਤੁਹਾਡੀ ਫਿਜ਼ੀਕਲ ਅਤੇ ਮੈਂਟਲ ਹੈਲਥ ਨੂੰ ਬੂਸਟ ਕਰ ਸਕਦੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਇੱਕ ਤੁਹਾਨੂੰ ਚੰਗਾ ਇਨਸਾਨ ਬਣਾ ਸਕਦੇ ਨੇ। ਕਿਸ ਤਰੀਕੇ ਦੇ ਨਾਲ ਇਹਨਾਂ ਦੇ ਕੀ ਹੈਲਥ ਬੈਨੀਫਿਟਸ ਹੈਗੇ ਆ ਜੀ? ਜਿੱਥੋਂ ਤੱਕ ਹੈਲਥ ਬੈਨੀਫਿਟਸ ਨੇ, ਐਸ ਹਿਊਮਨ ਬੀਇੰਗਸ ਆਪਣੀ ਲਾਈਫ ਦੇ ਵਿੱਚ ਸਟ੍ਰੈਸਿਸ ਆਉਂਦੀਆਂ ਨੇ। ਸੋ ਜਦੋਂ ਜੇ ਆਪਾਂ ਅਗੇਨ ਪੁਰਖਿਆਂ ਦੀ ਗੱਲ ਤੋਂ ਸ਼ੁਰੂ ਕਰੀਏ, ਜਦੋਂ ਸ਼ੇਰ ਸਾਡੇ ਸਾਹਮਣੇ ਆਇਆ ਅਤੇ ਸਾਡੇ ਕੋਲ ਦੋ ਆਪਸ਼ਨਸ ਨੇ, ਸਾਡੇ ਬਾਡੀ ਦੇ ਸਟ੍ਰੈਸ ਲੈਵਲ ਬਹੁਤ ਹਾਈ ਹੋ ਜਾਣੇ ਆ। ਸੋ ਵੀ ਹੈਵ ਅ ਚੋਇਸ, ਵੀ ਕੈਨ ਸਟੇ ਐਂਡ ਫਾਈਟ ਔਰ ਵੀ ਕੈਨ ਫਲਾਈ। So that is a choice we make depending on our brain is capable ਕਿ ਕਿਹੜੀ ਚੀਜ਼ ਸਾਨੂੰ ਠੀਕ ਰਹਿੰਦੀ ਹੈ। ਸੋ ਉਸ ਵੇਲੇ ਸਾਡੀ ਬਾਡੀ 'ਚ ਬਹੁਤ ਸਟ੍ਰੈਸ ਹੋਇਆ ਅਤੇ ਅਸੀਂ ਸੋਚਿਆ ਵੀ ਮੈਂ ਤਾਂ ਭੱਜ ਲਾਂ, ਮੇਰੇ ਕੋਲ ਹਥਿਆਰ ਨਹੀਂ ਹੈ, ਮੈਂ ਭੱਜ ਲਈ ਅਤੇ ਮੈਂ ਕੇਵ 'ਚ ਚਲੀ ਗਈ। ਐਂਡ ਨਾਓ ਆਈ ਨੋ ਸ਼ੇਰ ਚਲਿਆ ਗਿਆ ਐਂਡ ਆਈ ਐਮ ਇਨ ਅ ਗੁੱਡ ਪਲੇਸ। ਤਾਂ ਮੇਰੇ ਜਿਹੜੇ ਸਾਰੇ ਸਟ੍ਰੈਸ ਲੈਵਲਸ ਨੇ ਉਹ ਕਾਮ ਡਾਊਨ ਹੋ ਜਾਣੇ। That's how we're meant to live, to deal with danger and then have a very calm presence. ਪਰ ਅੱਜ ਕੱਲ੍ਹ ਦੀ ਸੁਸਾਇਟੀ 'ਚ ਕੀ ਹੁੰਦਾ ਕਿ ਅਸੀਂ ਬਾਹਰ ਜੰਗਲਾਂ 'ਚ ਤਾਂ ਘੁੰਮ ਨਹੀਂ ਰਹੇ, ਸ਼ੇਰ ਵੀ ਸਾਡੇ ਨਹੀਂ ਆ ਰਹੇ ਸਾਨੂੰ ਖਾਣ ਵਾਸਤੇ, ਪਰ ਕੀ ਹੈ ਕਿ ਅਸੀਂ ਟ੍ਰੈਫਿਕ 'ਚ ਹਮੇਸ਼ਾ ਜਾਂਦੇ ਹਾਂ, ਅਸੀਂ ਸੋਸ਼ਲ ਮੀਡੀਆ 'ਤੇ ਜਾਂਦੇ ਹਾਂ, ਜਿਵੇਂ ਤੁਸੀਂ ਕਿਹਾ ਸਕਰੋਲ ਕਰਦੇ ਹਾਂ, ਅਸੀਂ ਬਾਕੀਆਂ ਦੀ ਲਾਈਫ ਦੇਖਦੇ ਹਾਂ, ਅਸੀਂ ਕੰਪੇਅਰ ਕਰਦੇ ਹਾਂ, ਅਸੀਂ ਸਟਰਗਲ ਕਰਦੇ ਹਾਂ ਕਿਉਂਕਿ ਸਪੈਸ਼ਲੀ ਆਈ ਥਿੰਕ ਇਨ ਦੀਜ਼ ਨਾਰਥ ਅਮਰੀਕਨ ਕੰਟਰੀਜ਼ ਓਪਰਚੁਨਿਟੀਜ਼ ਇੰਨੀਆਂ ਨੇ। ਅਸੀਂ ਇੱਕ ਘਰ ਬਣਾ ਲਿਆ, ਸਾਨੂੰ ਉੱਥੇ ਸੈਟਿਸਫੈਕਸ਼ਨ ਨਹੀਂ ਹੋਈ, ਅਸੀਂ ਕਿਹਾ ਹੁਣ ਉਹ ਦੂਸਰੇ ਨੇ ਤਾਂ ਬਹੁਤ ਵੱਡਾ ਘਰ ਬਣਾਇਆ, ਹੁਣ ਮੈਂ ਵੀ ਵੱਡਾ ਘਰ ਬਣਾਵਾਂ। ਵੈਦਰ ਮੈਨੂੰ ਉਹ ਵੱਡੇ ਘਰ ਦੀ ਖੁਸ਼ੀ ਹੋਣੀ ਆ ਜਾਂ ਨਹੀਂ, ਜੇ ਤਾਂ ਉਹ ਖੁਸ਼ੀ ਦਿੰਦਾ ਬਾਈ ਆਲ ਮੀਨਸ, ਪਰ ਜੇ ਤੁਸੀਂ ਸਿਰਫ ਇਸ ਲਈ ਕਰ ਰਹੇ ਹੋ ਕਿ ਦੁਨੀਆਦਾਰੀ 'ਚ ਉਹ ਚੰਗਾ ਲੱਗੇ ਦਿਖਾਉਣ ਵਾਸਤੇ, ਅਤੇ ਹੁਣ ਕੀ ਹੁੰਦਾ ਕਿ ਅਸੀਂ ਉਹ ਜਿਹੜੀ ਸਟਰੈਸ ਹੈ ਉਹ ਹਮੇਸ਼ਾ ਹੀ ਕ੍ਰੀਏਟ ਕਰੀ ਰੱਖਦੇ ਹਾਂ। ਅਸੀਂ ਕੰਮ 'ਤੇ ਜਾਂਦੇ ਹਾਂ, ਸਾਨੂੰ ਆਪਣਾ ਬੌਸ ਚੰਗਾ ਨਹੀਂ ਲੱਗਦਾ। ਸੋ ਇਹ ਤਾਂ ਹੈ ਨਹੀਂ ਕਿ ਉਹ ਇੱਕ ਵਾਰੀ ਅਸੀਂ ਉਹਨੂੰ ਮਿਲੇ ਅਤੇ ਮੁੜ ਕੇ ਅਸੀਂ ਚਲੇ ਗਏ ਤਾਂ ਸਾਡਾ ਸਟਰੈਸ ਲੈਵਲ, ਅਸੀਂ ਤਾਂ ਹਰ ਰੋਜ਼ ਉਸ ਆਫਿਸ ਜਾ ਰਹੇ ਹਾਂ। ਸੋ ਸਾਡੇ ਸਟਰੈਸ ਲੈਵਲਸ ਨੇ ਜਿੰਨਾ, ਵਿਥਆਊਟ ਗੋਇੰਗ ਟੂ ਮਚ ਇਨਟੂ ਦਾ ਮੈਡੀਕਲ ਐਸਪੈਕਟ ਆਫ ਇਟ, ਜਿਹੜੀ ਸਾਡੇ ਸਟਰੈਸਿਸ ਨੇ ਉਹੀ ਸਾਡੀ ਫਿਜ਼ੀਕਲ ਬੀਇੰਗ ਦੇ ਉੱਤੇ ਅਸਰ ਪਾਉਂਦੇ ਆ। ਸੋ ਸਟਰੈਸ ਇਜ਼ ਨੋਨ ਟੂ ਕਾਜ਼
ਕੈਂਸਰ, ਹਾਈ ਬਲੱਡ ਪ੍ਰੈਸ਼ਰ, ਡਾਇਬੀਟ, ਯੂ ਨੇਮ ਇਟ, ਓਬੇਸਿਟੀ, ਉਹ ਸਾਰੀਆਂ ਗੱਲਾਂ ਸਟ੍ਰੈਸ ਤੋਂ ਹੀ ਸ਼ੁਰੂ ਹੁੰਦੀਆਂ ਨੇ। ਸੋ ਜਦੋਂ ਸਾਡੇ ਚੰਗੇ ਰਿਲੇਸ਼ਨਸ਼ਿਪਸ ਨੇ, ਦੈਨ ਜਦੋਂ ਸਾਡੀ ਸਟ੍ਰੈਸ ਹੋਈ, ਦੈਨ ਵੀ ਹੈਵ ਸਮਵਨ ਦੈਟ ਵੀ ਕੈਨ ਗੋ ਐਂਡ ਟਾਕ ਟੂ, somebody we can trust, somebody ਜਿਹੜਾ ਸਾਡੀ ਜਾ ਕੇ ਗੱਲ ਹੋਰ ਕਿਤੇ ਨਹੀਂ ਕਰੂ, ਜਿਹਦੇ ਨਾਲ ਅਸੀਂ ਆਪਣੇ ਦਿਲ ਦੀ ਅੰਦਰਲੀ ਗੱਲ ਕੀਤੀ। That gives us an opportunity to bring our stress level down. And if in the middle of the night we're scared, but we know ਕਿ ਜਦੋਂ ਜੇ ਮੈਨੂੰ ਕੋਈ ਘਬਰਾਹਟ ਹੋਈ, ਜੇ ਮੈਨੂੰ ਆ ਹੋਇਆ, I have these 2-3 people who will come and look after me, ਤਾਂ ਮੇਰਾ stress level ਹੈ ਜਿਹੜਾ ਉਹ ਇੱਕਦਮ ਥੱਲੇ ਚਲਿਆ ਜਾਂਦਾ। So I think that is how the Harvard study, because they did do physical exams as well, and that's how they determined that our mental wellness has a huge impact on our physical well-being. ਯੈਸ, ਐਂਡ ਦਵਿੰਦਰ ਇੱਕ ਹੋਰ ਸਟੱਡੀ ਸੀ, ਬੜੀ ਫੇਮਸ ਸਟੱਡੀ ਹੈ, ਕੈਨੇਡਾ ਦੀ ਹੋਈ ਸਟੱਡੀ ਹੈ, ਜਿਹਦੇ 'ਚ ਉਹਨਾਂ ਨੇ ਕਿਹਾ ਵੀ ਜਿਹੜੀ ਲੋਨਲੀਨੈਸ ਹੈਗੀ ਹੈ ਉਹ ਇੰਨੀ ਇਸ ਵੇਲੇ ਵੱਧ ਰਹੀ ਹੈ ਕਿ ਜਿਹੜਾ ਲੈਕ ਆਫ ਹਿਊਮਨ ਕਨੈਕਸ਼ਨ ਹੈ ਇੰਨਾ ਹਾਰਮਫੁਲ ਹੋ ਸਕਦਾ ਤੁਹਾਡੇ ਹੈਲਥ ਵਾਸਤੇ ਕਿ ਜਿਹੜੀ ਓਬੈਸਿਟੀ ਕਹਿ ਲਓ, ਸਮੋਕਿੰਗ ਕਹਿ ਲਓ, ਹਾਈ ਬੀਪੀ ਕਹਿ ਲਓ, ਉਹਦੇ ਨਾਲੋਂ ਵੀ ਜ਼ਿਆਦਾ ਇਹਦੇ ਸੀਰੀਅਸ ਹੈਲਥ ਇਫੈਕਟਸ ਹੋ ਸਕਦੇ ਆ। ਕੀ ਟਿਪਸ ਤੁਸੀਂ ਸਾਨੂੰ ਦੇਣਾ ਚਾਹੋਗੇ ਕਿ ਜੇ ਅਸੀਂ ਆਪਣੇ ਰਿਲੇਸ਼ਨਸ਼ਿਪਸ ਨੂੰ ਐਨਰਿਚ ਕਰਨਾ ਹੈ, ਅਸੀਂ ਆਪਣੇ ਰਿਸ਼ਤਿਆਂ ਨੂੰ ਸੁਧਾਰਨਾ ਹੈ, ਇੰਪਰੂਵ ਕਰਨਾ ਹੈ, ਕੁਆਲਿਟੀ ਰਿਲੇਸ਼ਨਸ਼ਿਪ ਬਣਾਉਣਾ ਹੈ, ਕਿਸ ਤਰ੍ਹਾਂ ਦੀਆਂ ਟਿਪਸ ਅਸੀਂ ਆਪਣੀ ਲਾਈਫ ਦੇ ਵਿੱਚ ਸ਼ਾਮਿਲ ਕਰੀਏ? So first and foremost is ਜੋ ਆਪਾਂ ਅੱਜ ਕਰ ਰਹੇ ਹਾਂ, to become aware ਕਿ ਰਿਸ਼ਤੇ ਹੀ ਨਹੀਂ ਹੈ। ਅਸੀਂ ਕੀ ਕਰਦੇ ਹਾਂ ਕਿ ਅਸੀਂ ਰਿਸ਼ਤਿਆਂ ਦੇ ਵਿੱਚ ਨਾ ਐਕਸਪੈਕਟੇਸ਼ਨ ਤੇ ਪ੍ਰੀਵੀਅਸ ਬਿਲੀਫਸ ਨਾਲ ਜਾਂਦੇ ਹਾਂ। ਕਿਸੇ ਯੰਗ ਕਪਲ ਦਾ ਵਿਆਹ ਹੋਇਆ, ਹੁਣ ਉਹ ਕਹਿੰਦੇ ਹਾਂਜੀ ਵਿਆਹ ਹੁੰਦਾ ਤੇ ਵਾਈਫ ਕੁੱਕ ਕਰਦੀ ਹੁੰਦੀ ਹੈ, ਬੱਚੇ ਜੰਮਦੀ ਹੁੰਦੀ ਹੈ, ਹਸਬੈਂਡ ਕੰਮ ਤੇ ਜਾਂਦਾ ਹੁੰਦਾ, that's how it works. But there are these two individuals in that relationship. ਉਹ ਕੌਣ ਨੇ? So I always think in a relationship, instead of expectation, go in with curiosity. My husband and I have been married 42 years, and I think my relationship is much more beautiful today because every day we're curious. How do we want to grow? What new experiences can we have? So ਜਦੋਂ ਵੀ ਤੁਸੀਂ ਕਿਸੇ ਪਹਿਲੀ ਗੱਲ ਰਿਸ਼ਤਿਆਂ ਨੂੰ ਵੈਲਿਊ ਕਰਨਾ ਸਿੱਖਣਾ, ਤੇ ਉਹ ਜਿਹੜਾ ਆਪਾਂ ਕਿਹਾ ਵੀ ਜਦੋਂ ਆਪਾਂ ਜਰਨਲ ਕਰਦੇ ਹਾਂ, ਆਪਾਂ ਪਹਿਲਾਂ ਐਸਟੈਬਲਿਸ਼ ਕਰ ਲੈਂਦੇ ਹਾਂ, ਆਪਾਂ ਨੂੰ ਪੂਰਾ ਪਿੰਡ ਨਹੀਂ ਚਾਹੀਦਾ ਜਿਹੜਾ ਸਾਨੂੰ ਪਸੰਦ ਕਰੇ, ਆਪਾਂ ਨੂੰ ਸਿਰਫ 5 ਤੋਂ 10 ਇਨਸਾਨ ਆਪਣੀ ਲਾਈਫ 'ਚ ਚਾਹੀਦੇ ਆ ਜਿਹੜੇ ਸਾਨੂੰ ਸਪੋਰਟ ਕਰਨ, ਜਿੱਥੇ ਅਸੀਂ ਬਿਲੋਂਗ ਕਰੀਏ। ਸੋ ਪਹਿਲੀ ਗੱਲ ਆ ਅਸੀਂ ਉਹ ਐਸਟੈਬਲਿਸ਼ ਕਰੀਏ ਉਹ ਕੌਣ ਨੇ। ਸੈਕੰਡਲੀ ਅਸੀਂ ਟਾਈਮ ਕਾਰਵ ਆਊਟ ਕਰੀਏ। We can't leave it to be zindagi sanu aa dogi, zindagi, no, life owes us nothing. We are responsible for creating the experience we want in this life. So make an effort. Koi activity karo. What is the activity? Even tode bachyan de naal, don't just be in the same comfort and routine. Unna naal ja ke maybe koi activity jehdi oh pasand karde a, then don't go there and sit and watch them. Play it with them. So investing into relationships and making time for those relationships and keeping your ego in check, which again boils down to if you're connected with yourself. Now, je tusi mainu koi ਦੱਸਿਆ ਵੀ ਆ ਗੱਲ ਤੂੰ ਜੇ ਇਸ ਤਰ੍ਹਾਂ ਕਰ ਲੈ, then I'm not coming from a place of ego ਕਿ ਨਹੀਂ ਮੈਂ ਤਾਂ ਹਮੇਸ਼ਾ even ਬੱਚਿਆਂ ਦੇ ਨਾਲ, I'm a mom, I have to be right all the time. No, you don't. You're a mom, you have to love all the time. And sometimes the children are right. So other people are right. ਤੇ ਜੇ ਮੈਂ ਚਾਹੁੰਦੀ ਹਾਂ ਮੈਂ ਗੱਲ ਕਰਾਂ, ਤੁਸੀਂ ਮੈਨੂੰ ਸੁਣੋ, ਤਾਂ ਜਦੋਂ ਤੁਸੀਂ ਗੱਲ ਕਰਦੇ ਹੋ ਤਾਂ ਮੈਂ ਤੁਹਾਨੂੰ ਸੁਣਾ। ਤੇ ਜੇ ਮੈਂ ਚਾਹੁੰਦੀ ਹਾਂ ਕਿ ਹੁਣ ਮੇਰਾ ਵਿਆਹ ਹੋ ਗਿਆ, ਮੈਨੂੰ ਤਾਂ ਮੇਰਾ ਹਸਬੈਂਡ ਬਹੁਤ ਪਿਆਰ ਕਰੇ, what if we shifted that and said ਹੁਣ ਮੇਰਾ ਵਿਆਹ ਹੋ ਗਿਆ, ਮੈਂ ਆਪਣੇ ਹਸਬੈਂਡ ਨੂੰ ਬਹੁਤ ਪਿਆਰ ਕਰਨਾ। So it is giving and taking charge that will turn our relationships around. So expectations ਜਿਹੜੀਆਂ ਅਸੀਂ ਬਣਾ ਲੈਂਦੇ ਆ, ਉਹਨਾਂ ਨੂੰ ਜੇ ਅਸੀਂ ਆਪ ਕਰਨਾ ਸ਼ੁਰੂ ਕਰ ਦਈਏ ਐਕਸਪੈਕਟ ਕਰਨ ਦੀ ਥਾਂ ਤੇ, ਤਾਂ ਰਿਲੇਸ਼ਨਸ਼ਿਪ ਬੈਟਰ ਹੋ ਸਕਦਾ। Absolutely. And ਨਾਲ ਦੀ ਨਾਲ ਅਸੀਂ ਦੇਖੀਏ ਕਿ ਇਹ ਹੈ ਤਾਂ ਮੇਰਾ ਹਸਬੈਂਡ, ਪਰ ਇਹ ਕੌਣ ਹੈ? Yes, of course, ਉਹ ਕੰਮ ਕਰਦਾ, ਉਹਨੇ ਮੈਨੂੰ ਪੈਸੇ ਲਿਆ ਕੇ ਦੇਣੇ ਤਾਂ ਕਿ ਅਸੀਂ ਬੱਚੇ ਪਾਲ ਲਈਏ, ਪਰ ਐਸ ਅ ਹਿਊਮਨ ਬੀਇੰਗ ਉਹਨੂੰ ਕੀ ਚੰਗਾ ਲੱਗਦਾ, ਕੀ ਨਹੀਂ ਚੰਗਾ ਲੱਗਦਾ। Now we begin to develop a relationship with that person, ਹੈ ਨਾ? Anything in closing, Devinder? I think as human beings, ਸਾਡਾ purpose ਹੀ ਇਸ ਲਾਈਫ ਦਾ ਇਹ ਹੈ ਕਿ ਅਸੀਂ ਪਿਆਰ ਨੂੰ ਐਕਸਪੀਰੀਅੰਸ ਕਰ ਸਕੀਏ, ਪਿਆਰ ਲੈ ਸਕੀਏ, ਪਿਆਰ ਦੇ ਸਕੀਏ, ਚੰਗੇ ਰਿਸ਼ਤੇ ਬਣਾ ਸਕੀਏ, ਪੋਜ਼ਿਟਿਵਿਟੀ ਕ੍ਰੀਏਟ ਕਰ ਸਕੀਏ। ਤੇ ਇਹ ਜਿਹੜੀ ਹਾਰਵਰਡ ਦੀ ਸਟੱਡੀ ਆ, ਉਹਨਾਂ ਨੇ ਬਿਕਾਜ਼ ਇਟ ਇਜ਼ ਓਵਰ ਸੋ ਮੈਨੀ years, 80 years,
I think in fact 86 since 1938 ਸੋ ਉਹਨਾਂ ਨੇ ਲਾਈਫ ਦੇ ਐਂਡ ਤੇ ਵੀ ਇਹ ਜਿਹੜੇ participants ਸੀ ਉਹਨਾਂ ਨਾਲ ਗੱਲ ਕੀਤੀ ਹੈ and again the one thing they did not regret spending not enough time on work. They did not regret ਕਈ ਬੜੇ successful careers, money, everything they had, but the ones who were the happiest were the ones who had that deep connection. And I'm going to say that deep connection with themselves, which then tells you, why am I here? I'm here to live a good life, and I'm here to create that good life. And I create that by connecting wholeheartedly and authentically with the people that truly matter to me. ਯੈਸ ਐਂਡ ਇੱਕ ਦਵਿੰਦਰ 2021 ਦੇ ਵਿੱਚ ਵੀ ਇੱਕ ਰਿਪੋਰਟ ਆਈ ਸੀ ਵਰਲਡ ਹੈਪੀਨੈਸ ਰਿਪੋਰਟ ਜਿਹਦੇ ਵਿੱਚ ਵੀ ਇਹੀ ਖੁਲਾਸਾ ਕੀਤਾ ਗਿਆ ਸੀ ਕਿ ਜਿਨ੍ਹਾਂ ਦਾ ਆਪਣੇ ਆਪ ਦੇ ਨਾਲ ਵਧੀਆ ਕਨੈਕਸ਼ਨ ਹੈ, ਜਿਨ੍ਹਾਂ ਦਾ ਆਲੇ ਦੁਆਲੇ ਦੇ ਰਿਸ਼ਤੇਦਾਰਾਂ ਨਾਲ ਦੋਸਤਾਂ ਮਿੱਤਰਾਂ ਨਾਲ ਵਧੀਆ ਰਿਲੇਸ਼ਨ ਹੈਗਾ, ਜ਼ਿਆਦਾ ਕਨੈਕਟਡ ਹੈਗੇ ਆ, ਉਹਨਾਂ ਨੂੰ ਜਦੋਂ ਦੇਖਿਆ ਵੀ 3 ਚੀਜ਼ਾਂ ਬਹੁਤ ਨਿਕਲ ਕੇ ਸਾਹਮਣੇ ਆਈਆਂ, ਗ੍ਰੇਟਰ ਲਾਈਫ ਸੈਟਿਸਫੈਕਸ਼ਨ, ਮੋਰ ਰੈਜ਼ੀਲੀਅੰਸ ਐਂਡ ਬੈਟਰ ਮੈਂਟਲ ਹੈਲਥ। ਸੋ ਜੇ ਤਿੰਨੇ ਚੀਜ਼ਾਂ ਸਾਡੀ ਜ਼ਿੰਦਗੀ ਦੇ ਵਿੱਚ ਸ਼ਾਮਲ ਹੋ ਜਾਣ, ਮੈਨੂੰ ਲੱਗਦਾ ਜ਼ਿੰਦਗੀ ਤਾਂ ਵੈਸੇ ਹੀ ਬੜੀ ਖੂਬਸੂਰਤ ਬਣ ਜਾਊਗੀ। Absolutely. ਪਰ ਥੈਂਕ ਯੂ ਸੋ ਮਚ ਫॉर योर ਟਾਈਮ ਤੇ ਬਹੁਤ ਹੀ ਖੂਬਸੂਰਤੀ ਨਾਲ ਤੁਸੀਂ ਇਹ ਸਾਰੀਆਂ ਗੱਲਾਂ ਸਮਝਾਈਆਂ ਨੇ।